सत श्री अकाल खबर खास लैके हाजिर हाँ मैं तुहाडे नाल अमित मल्होत्रा। पंजाब दे विच दलित भाईचारे की तादाद तकरीबन 38% है, पर बावजूद इस दे सूबा सरकार दीआं नज़रां तों दूर ही रहिंदे ने दलित। कैप्टन सरकार जिन्हां वादिआं करके सत्ता च आई वह वादे जित तों बाद भुला दित्ते गए, ते हुण सरकार दे ही लोकां दे वल्लों दित्ते जा रहे ने बयान, ते इह बयान साबत कर रहे ने कि दलित भाईचारे दे विकास नूं लैके उह जरा वी संजीदा नहीं। इसे ते साडी अज दी खास पेशकश दलितां नाल दगा। तां जेकर विरोधी पार्टियां सरकार ते दलित विरोधी होण दे इल्जाम लाउण तां उस दे पिछे सियासी मंशा समझी जा सकदी है, पर जद सरकार दे अपणे ही लोक अजिहे खुलासे करन तां उस ते यकीन भी हुंदा है अते सरकार दी सोच भी जग जाहर हुंदी है। कि पंजाब कैबिनेट दे विच मौजूद ने दलित विरोधी मंत्री, दलितों के हकों की फिर कौन करेगा राखी? साधु सिंह धर्मसोत के बयान के की नमायने? कुछ ताकत ऐसी बैठी होंगे ने मुंह में राम बगल में छुरी, कोई लीडर गल करता समाज की ओदी पिठ थापड़ो, ओनू बल दो, ओदियां लत्तां ना खिचो यारो। एक केड़े अपड़िया की गल कर रहे ने कैबिनेट मंत्री साधु सिंह धर्मसोत। पंजाब सरकार के किहड़े मंत्री दलित भाईचारे के हकों का कर रहे ने विरोध? लंघे एतवार को भगवान वाल्मीकि जयंती के मौके पर दलित आगू और कैबिनेट मंत्री साधु सिंह धर्मसोत का अपनी ही सरकार के खिलाफ विरोध कुछ इस तरह सामने आया। नौकरी के प्रमोशन दौरान दलितों को राखवाकरण देने वाले कानून के 85वें सोध बिल को लेकर धर्मसोत बयान दे रहे सन, दोहरा रहे सन कि मुख्यमंत्री कैप्टन अमरिंदर सिंह दलित भाईचारे नाल कीते अपने वादे ते कायम ने, पर जदों उन्हां इह मुद्दा कैबिनेट की बैठक दे विच चुकिया तां उन्हां दे ही कई साथी मंत्रियों ने इस दा विरोध जताया। एक बार फिर सुनो की कहा साधु सिंह धर्मसोत ने। और कैबिनेट चौधरी साहब तुहानूं पता की हुंदा है, जदों इह मसला आया कैप्टन साहब खुद चीफ सेक्रेटरी लेके आए मसला साड़ी फाइल, और जो कुछ होया मैं बयान नहीं कर सकता। कुछ ताकत ऐसिया बैठी होंगे ने मुंह में राम बगल में छुरी। डॉक्टर साहब मैं कहना नहीं, उन्होंने लोगों तो गुस्सा नहीं है, मैनू अपने तो गुस्सा है। जदों अपने लोग जिस टाणी ते बैठे हो, जेड़े टाणी ते बैठ के झूठे लेना चाहते हो, उस पास्यों वड़ रहे हो, टाणी का दरख्त कुछ दिन जाना, दरख्त फिर टाणियां लग जाएगियां। जिन्हों तुसी वड़ रहे हो तुसी नहीं जे बचना, नहीं बचना। कोई लीडर गल करता समाज की ओदी पिठ थापड़ो, ओनू बल दिओ, ओदियां लत्तां ना खिचो यारो। पंजाब दे विच दलित भाईचारा पहलां तों ही सरकार ते अणदेखी दे इल्जाम लगाउंदा रहा। दलित विद्यार्थियों नूं उच्च सिक्ख्या लई दित्ती जांदी पोस्ट मैट्रिक स्कॉलरशिप भी बंद हो गई। अजे दे विच सरकार दे ही इक मंत्री दा अपने साथियों उत्ते दलित विरोधी होण दा इल्जाम लगाउणा विरोधियों नूं भी सवाल चुकण दा मौका दे रहा। ऐसी भाईचारे दीआं सहूलतां दा विरोध अज कांग्रेस दे मिनिस्टर कर रहे हैं, बड़ी वड्डी गल है। ऐसी भाईचारे नूं ना ऐसी स्कॉलरशिप मिले, ना पेंशन मिले, ना आटा दाल मिले, ना शगन स्कीमां पहुंचन, ना साइकिल दे प्रबंध पहुंचन। और वजीर दा इह गल कह देना भगवान वाल्मीकि जी दी स्टेज तों कि इह सारी चीज़ां दा 85वीं अमेंडमेंट तों लैके हर चीज़ दा विरोध वो कांग्रेस के वजीर कर रहे हैं, उन्हों का नौ जनतक करन, उन्हों के चेहरे नंगे करन। ते की अज धर्मसोत साहब ये सरकार का निग मानी जाएंगे कि फिर सरकार के उल्ट खलो के ऐसी भाईचारे नाल खलो के उन्हों की लड़ाई लड़न गए? अज मेरा सवाल दसन साधु सिंह धर्मसोत जी बई वो किहड़े मंत्री ने की मुख्यमंत्री भी ने जिहड़े शेड्यूल कास्टां दे हक्कां ते डाका मारन की कोशिश कर रहे हैं। तो जे सिर्फ कांग्रेस सिर्फ वोटां ते डाका मारना चाहती है तो साधु सिंह जी यदा मतलब तुसी भी ताई चुप करके हुण बह गए हैं, क्योंकि तुसी भी
ਗੱਦੀ ਦਾ ਕੁਰਸੀ ਦਾ ਨਿੱਘ ਮਾਣਨਾ ਚਾਹੁੰਦੇ ਹਾਂ। ਤੁਹਾਡੀ ਸਰਕਾਰ 'ਚ, ਤੁਹਾਡੇ ਮਹਿਕਮੇ 'ਚ ਲੱਖਾਂ ਅਨੁਸੂਚਿਤ ਜਾਤੀ ਵਿਦਿਆਰਥੀਆਂ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਪੈਸੇ ਖੁਰਦ ਬੁਰਦ ਹੋ ਗਏ ਔਰ 2.5 ਲੱਖ ਦੇ ਕਰੀਬ ਬੱਚਾ ਇਸ ਸਾਲ ਅਤੇ ਪਿਛਲੇ ਸਾਲ ਕਾਲਜਸ ਦੇ ਵਿੱਚ ਦਾਖਲਾ ਨਹੀਂ ਲੈ ਸਕਿਆ। ਤੁਹਾਡੀ ਸਰਕਾਰ 'ਚ ਸ਼ਡਿਊਲ ਕਾਸਟਾਂ ਨੂੰ ਕੋਈ ਨੌਕਰੀ ਨਹੀਂ ਹਾਸਲ ਹੋਈ, ਕੋਈ ਸਹੂਲਤ ਹਾਸਲ ਨਹੀਂ ਹੋਈ, ਬਿਜਲੀ ਦੇ ਬਿੱਲ ਵਧਾ ਤੇ ਤੁਸੀਂ, ਅਤੇ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਆ। ਜ਼ਿਕਰ ਖਾਸ ਹੈ ਕਿ ਬੀਤੇ ਸਾਲ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ 'ਤੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਲਿਤਾਂ ਨਾਲ 85ਵਾਂ ਸੋਧ ਬਿੱਲ ਲਾਗੂ ਕਰਾਉਣ ਦਾ ਵਾਅਦਾ ਕੀਤਾ ਗਿਆ ਸੀ, ਜੋ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਅਜਿਹੇ ਦੇ ਵਿੱਚ ਪਹਿਲਾਂ ਤੋਂ ਹੀ ਦਲਿਤ ਭਾਈਚਾਰਾ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹੈ, ਉੱਪਰੋਂ ਸਰਕਾਰ ਦੀ ਅੰਦਰੂਨੀ ਕਾਰਗੁਜ਼ਾਰੀ ਉਸਦੀ ਮਨਸ਼ਾ 'ਤੇ ਵੀ ਸਵਾਲ ਚੁੱਕਣ ਵਾਲੀ ਹੈ। ਬਿਊਰੋ ਰਿਪੋਰਟ, PTC ਨਿਊਜ਼। ਦਲਿਤਾਂ ਨਾਲ ਸਰਕਾਰ ਦੀ ਦਗਾਬਾਜ਼ੀ 'ਤੇ ਵਿਰੋਧੀ ਧਿਰ ਹੁਣ ਸਰਕਾਰ ਤੋਂ ਸਵਾਲ ਪੁੱਛ ਰਿਹਾ। ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਦੇ ਨਾਲ ਇਸ ਮੁੱਦੇ 'ਤੇ ਗੱਲਬਾਤ ਕੀਤੀ। ਸਾਡੇ ਸਹਿਯੋਗੀ ਨੇ ਕੀ ਕੁਝ ਉਹ ਕਹਿੰਦੇ ਵਿਖਾਈ ਦਿੱਤੇ, ਆਓ ਸੁਣਦੇ ਹਾਂ। ਜਿਹੜੀ ਧਰਮਸੋਧ ਦੀ ਆਡੀਓ ਆਈ ਹੈ ਉਹਨੇ ਸਪੱਸ਼ਟ ਇਹੀ ਗੱਲ ਕਹੀ ਹੈ ਕਿ ਜਿਹੜੀ ਵੀ ਕੋਈ ਦਲਿਤ ਵਰਗ ਵਾਸਤੇ ਸਕੀਮ ਬਣਨੀ ਹੁੰਦੀ ਹੈ ਸਾਡੇ ਸਾਥੀ ਕੈਬਨਿਟ ਕੁਲੀਗ ਲਾਗੂ ਨਹੀਂ ਹੁੰਦੀ। ਦਲਿਤ ਵਿਰੋਧੀ ਚਿਹਰਾ ਜਿਹੜਾ ਕਾਂਗਰਸ ਪਾਰਟੀ ਦਾ ਉਹਨਾਂ ਨੇ ਨੰਗਾ ਕੀਤਾ। ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੀ ਆਈ ਸੀ ਕਿ ਲਾਇਨ ਆਰਡਰ ਦੀ ਬਹੁਤ ਮਾੜੀ ਹਾਲਤ ਹੈ, ਨਸ਼ਿਆਂ ਦਾ ਬਹੁਤ, ਅਤੇ ਮਾਨ ਸਾਹਿਬ ਕਾਂਗਰਸ ਦੇ MLA ਉਹਨਾਂ ਦੀ ਆਈ ਸੀ ਕਿ ਸ਼ਰੇਆਮ ਸਰਕਾਰੀ ਜਿਹੜੇ ਹੈਗੇ ਆ ਅਫਸਰ ਪੁਲਿਸ ਦੇ ਉਹ ਨਸ਼ੇ ਵਿਕਾ ਰਹੇ ਆ। ਇੱਕ ਹੋਰ ਜੀਰੇ ਤੋਂ MLA ਦੀ ਆਈ ਸੀ, ਉਹਨੇ ਸ਼ਰੇਆਮ ਪਬਲਿਕ ਸਟੇਜ ਦੇ ਉੱਤੇ ਵਿੱਤ ਮੰਤਰੀ ਦੀ ਹਾਜ਼ਰੀ 'ਚ ਬੜੇ ਦੂਸ਼ਣ ਲਾਏ ਸੀ। ਇਸ ਕਰਕੇ ਕਿੰਨੇ ਲੋਕ ਇਹਨਾਂ ਦੇ ਆਪਣੇ ਕਹਿ ਚੁੱਕੇ, ਐਡਮਿਟ ਕਰ ਚੁੱਕੇ ਆ ਕਿ ਪੰਜਾਬ ਦੇ ਵਿੱਚ ਇਸ ਵੇਲੇ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ, ਲਾਅ ਐਂਡ ਆਰਡਰ ਦੇ ਨਾਂ ਦੀ ਕੋਈ ਚੀਜ਼ ਨਹੀਂ, ਔਰ ਸਾਰਾ ਕੁਛ ਜਿਹੜਾ ਹੈਗਾ ਉਹ ਮੈਂ ਕਹਿ ਸਕਦਾ ਕਿ ਇਸ ਤੋਂ ਮਾੜੀ ਲਾਅ ਐਂਡ ਆਰਡਰ ਦੀ ਸਥਿਤੀ ਕਦੀ ਹੋਈ। ਕਾਂਗਰਸੀ MLA ਇਸ ਟਾਈਮ ਮੌਜੂਦਾ, ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਹੈ, ਉਹ ਦਲਿਤ ਨੂੰ ਧਮਕਾ ਰਹੇ ਆ ਅਤੇ 307 ਦਾ ਪਰਚਾ ਦਰਜ ਕਰਨ ਦੀ ਗੱਲ ਕਹਿ ਰਹੇ। ਸ਼੍ਰੋਮਣੀ ਅਕਾਲੀ ਦਲ ਕਿਵੇਂ ਲੈਂਦਾ ਹੈ ਪੂਰੀ ਤਸਵੀਰ? ਦੇਖੋ, ਇਹਦੇ ਤੋਂ ਬਿਲਕੁਲ ਸਪੱਸ਼ਟ ਹੈ ਕਿ ਜਿਨ੍ਹਾਂ ਲੋਕਾਂ ਨੇ ਕਾਨੂੰਨ ਦਾ ਰਾਜ ਲਾਗੂ ਕਰਨਾ ਉਹ ਆਪਣੇ ਆਪ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੇ ਪਾਸੇ ਲੱਗੇ ਹੋਏ। ਇੱਕ ਦਲਿਤ ਵਰਗ ਦੇ ਵਿਅਕਤੀ ਨੂੰ ਇਸ ਕਦਰ ਜਲੀਲ ਕੀਤਾ ਜਾ ਰਿਹਾ ਕਿ ਜਾਂ ਤਾਂ ਤੂੰ ਮੇਰੇ ਕੋਲ ਆ ਕੇ ਮਾਫ਼ੀ ਮੰਗ, ਨਹੀਂ ਤਾਂ ਤੇਰੇ 'ਤੇ 307 ਦਾ ਪਰਚਾ ਦਰਜ ਕਰ। ਜੇ ਇਹ ਹਾਲ ਪੋਲਿਸੀ ਮੇਕਰ ਦਾ ਤਾਂ ਆਮ ਜਿਹੜੇ ਕਾਂਗਰਸ ਦਾ ਬਾਕੀ ਅਨਸਰ ਹੈ ਉਹ ਲੋਕਾਂ ਦੇ ਨਾਲ ਕਿਸ ਤਰ੍ਹਾਂ ਬਿਹੇਵ ਕਰਦਾ ਇਹ ਵੀ ਤੁਹਾਡੇ ਸਾਹਮਣੇ, ਕਿਉਂਕਿ ਇੱਕ ਨਹੀਂ ਵਾਇਲੈਂਸ ਦੀਆਂ ਇੰਸੀਡੈਂਟ ਜਿਹਦੇ 'ਚ ਖਾਸ ਕਰਕੇ ਜ਼ਿੰਮੇਵਾਰ ਕਾਂਗਰਸ ਦੇ ਲੀਡਰ ਮੰਤਰੀ ਸਾਹਿਬਾਨ ਸ਼ਾਮਿਲ ਹੈ ਕਿੰਨੀ ਹੋਈ। ਅਧਾਕਾ ਦੇ ਵਿੱਚ ਆਪਣੀ ਪਾਰਟੀ ਦੇ ਕਾਂਗਰਸੀ ਵਰਕਰ ਦੇ ਦਸਤਾਰ ਲਾਉਣੀ, ਉਹਦੇ ਕਕਾਰਾਂ ਦੀ ਬੇਅਦਬੀ ਕਰਨੀ, ਔਰ ਕਰਨ ਵਾਲਾ ਕੌਣ ਹੈ? ਜਿਹੜਾ ਭਾਰਤ ਭੂਸ਼ਣ ਆਸ਼ੂ ਕੈਬਨਿਟ ਮੰਤਰੀ, ਇਸੇ ਤਰ੍ਹਾਂ ਹੀ ਰਾਜੀਵ ਵੜਿੰਗ ਦਾ, ਹੋਰ ਵੀ ਇਹਨਾਂ ਦੇ ਲੋਕਾਂ ਦੀਆਂ ਧਮਕੀ ਭਰੀਆਂ ਆਵਾਜ਼ਾਂ, ਆਮ ਲੋਕਾਂ ਨੂੰ ਧਮਕੀਆਂ ਦੇਣੀਆਂ, ਵੋਟਾਂ ਵਾਸਤੇ ਧਮਕੀਆਂ ਦੇਣਾ, ਇਹ ਆਮ ਰੁਝਾਨ ਹੋ ਗਿਆ। ਔਰ ਇਹਦੇ ਵਿੱਚ ਜਿਹੜੀ ਹੈਗੀ ਹੈ ਇਹ ਗੱਲ ਬਿਲਕੁਲ ਸਾਬਤ ਹੁੰਦੀ ਹੈ ਕਿ ਇਹਨਾਂ ਨੂੰ ਕਿਤੇ ਵੀ ਕਾਨੂੰਨ ਦੀ ਆਪਣੀ ਜ਼ਿੰਮੇਵਾਰੀ ਦਾ ਕਿਸੇ ਚੀਜ਼ ਨੂੰ ਅਹਿਸਾਸ ਨਹੀਂ। ਇਸ ਦੇ ਨਾਲ ਹੀ ਖਬਰ ਖਾਸ 'ਚ ਫਿਲਹਾਲ ਇੱਥੇ ਵੇਲਾ ਉਚ ਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਜਾਰੀ ਰਹੇਗੀ ਸਾਡੀ ਇਹ ਖਾਸ ਪੇਸ਼ਕਸ਼। ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ, ਜਾਰੀ ਹੈ ਸਾਡੀ ਖਾਸ ਪੇਸ਼ਕਸ਼ ਦਲਿਤਾਂ ਨਾਲ ਦਗਾ। ਗਿੱਦੜਬਾਹਾ ਤੋਂ ਕਾਂਗਰਸੀ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਮੁੜ ਤੋਂ ਵਿਵਾਦਾਂ 'ਚ ਫਸ ਗਏ ਨੇ। ਰਾਜਾ ਵੜਿੰਗ 'ਤੇ ਗਿੱਦੜਬਾਹਾ 'ਚ ਇੱਕ ਸਮਾਗਮ ਦੌਰਾਨ ਸਵਾਲ ਪੁੱਛਣ 'ਤੇ ਅਕਾਲੀ MC ਦੇ ਪਤੀ ਨੂੰ ਥਾਣੇ 'ਚ ਬੰਦ ਕਰਵਾਉਣ ਦੇ ਇਲਜ਼ਾਮ ਲੱਗੇ ਨੇ। ਇਸ ਸੰਬੰਧੀ ਹੋਈ ਗੱਲਬਾਤ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ। ਗੱਲਬਾਤ 'ਚ ਰਾਜਾ ਵੜਿੰਗ ਬਿੱਟੂ ਫੁੱਲਾਂ ਵਾਲਾ ਨਾਮ ਦੇ ਸ਼ਖਸ ਨੂੰ ਥਾਣੇ 'ਚ ਬੰਦ ਕਰਵਾਉਣ ਦੀ ਗੱਲ ਮੰਨਦੇ ਵਿਖਾਈ ਦੇ ਰਹੇ ਨੇ। ਹਉ ਮੈਂ ਦਾ ਦੱਸਿਆ ਰਾਜਾ ਵੜਿੰਗ, ਹਰਕਤ ਕੀਤੀ ਵੜਿੰਗ ਤੜਿੰਗ, 307 ਦਾ ਪਾਉਂਦਾ ਝੂਠਾ ਪਰਚਾ, ਦਲਿਤ ਵਿਰੋਧੀ ਰਾਜਾ ਵੜਿੰਗ, ਆਪਣੇ ਵੜਿੰਗ ਤੜਿੰਗ ਬਿਆਨਾਂ ਦੇ ਚਲਦਿਆਂ ਵਿਵਾਦਾਂ ਦੇ ਰਾਜੇ ਕਾਂਗਰਸੀ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਵਾਰ ਇੱਕ ਨਵਾਂ ਚੰਨ ਚਾੜਿਆ। ਇਸ ਵਾਰ ਤਾਂ ਸਪੱਸ਼ਟ ਹੋ ਗਿਆ ਕਿ ਕਾਂਗਰਸ ਦਾ ਇਹ ਵਿਧਾਇਕ ਆਪਣੇ ਦਿਲ 'ਚ ਇੱਕ ਦਲਿਤ ਸ਼ਖਸ ਦੇ ਲਈ, ਜਾਂ ਫਿਰ ਕਹੀਏ ਕਿ ਪੂਰੀ ਦਲਿਤ ਕੌਮ ਦੇ ਲਈ ਕਿੰਨੀ ਨਫ਼ਰਤ ਪਾਲੀ ਬੈਠਾ। ਵਾਇਰਲ ਹੋਈ ਇੱਕ ਆਡੀਓ ਕਲਿੱਪ ਦੇ ਵਿੱਚ ਕਥਿਤ ਤੌਰ ਤੇ ਰਾਜਾ ਵੜਿੰਗ ਇੱਕ ਦਲਿਤ ਕੌਂਸਲਰ ਦੇ ਘਰ ਵਾਲੇ ਨੂੰ ਪੁਲਿਸ ਦੇ ਰਾਹੀਂ ਰਿਣਕਣ ਦਾ ਦਾਅਵਾ ਹੀ ਨਹੀਂ ਕਰਦਾ, ਸਗੋਂ ਰਾਜਾ ਵੜਿੰਗ
307 का झूठा परचा पवा देने की धमकी दिता भी साफ सुनिया जा सकता है। पीड़ित तक कसूर सिर्फ इन्ना सी कि उसने हउमै के डसे राजा वड़िंग नू सड़क का विकास ना होने का कारण पूछ लिया। इस वायरल ऑडियो च राजा वड़िंग मन रहे ने कि सवाल पूछण वाले बिट्टू फुल्ला वाले नू अपने खासम खास SHO नू कह के उन्होंने थाने के अंदर सुटवाया। वायरल ऑडियो च एक कांग्रेसी वर्कर अपने आका राजा वड़िंग नू निमाने बिट्टू फुल्ला वाले की भुल बख्शन दे लई तरले मिन्नतां करदा सुनिया जा सकदा। हेलो सर जी। हाँ भी प्रेम जी। हाँ सर सत श्री अकाल सर। गलती मंगा जे गल सुनो यार मेरी साडी सरकार जे साडे कोई गल पऊगा असीं आपकी इज्जत ही नहीं बचा सकते असीं लोकां नूं किवें बचावांगे। हाँ नहीं सर सानू ना सारे महल्ले ने इन्ने थुके जे उहनू ते रोण लगे जे बच्चे भी रोण लगे सर उहदे। बहुत मूर्ख है जी बहुत मूर्ख है सर जो भी कुछ मेनू सजा देनी मेनू दे दो सर तुसीं। जूली रो पिया जी सर बेनती है सर कह दो SHO साहब ने जूली बोल रहा जी मैं सवेरे ओ मेनू कही जांदा सी मेरी मेहनत करी जांदा मेनू लेके आई सवेरे जी मैं तोड़ी कसम जी मैं लेके आऊंगा सवेरे लेके आवांगा जी। नहीं मैं मेरी गल सुनो मैं थोनू आपदी कोठी जी नहीं वाड़ना जे आया मैं मेनू दवा लेंदे दो दिन रातां नहीं सर कोटा परचा दे नहीं पुलिस सर ए ना साडी बेइज्जती हो जानी सर और सी गल है जी मल्ले च ना साडी बेइज्जती हुंदी है सर मैं सवेरे तोड़ी सवेरे थोड़े पैर सवेरे थोड़े पैर फड़ूंगा जी मैं थोड़े कोले सवेरे फोन लेके आऊंगा ये ना होवे ये एंडका मुड़ के लाके मेरे दिखाई ता मेरा फड़ा भी चुकाऊंगा जेड़ा ने फड़ा लाया नजायज फड़ा की मेनू एवें सवाल करी जांदा है जदों तू मेरी पार्टी दा नहीं तू मेनू कह सस्ती गल भाई जी सर असि मंदर पार्टी और मेरी पार्टी और तू आपदा सस्ती गल बुला तू लेना की मेनू छेड़ के। हां नहीं सर असि मंदर च बुला के मेनू वोट नहीं पाई जेड़ा अकाली दल दा MCO मेनू ए सवाल किवें पूछ सकदा है। नहीं पूछ सकदा जी सर कोई नहीं पैर फड़ के बेनती है थोड़े कोले सुबह आ जावांगे जी लेके आऊंगा जी बगैर तो कुछ नहीं हो सकता जी पता नहीं हल सकता शहर जी तां राजा वड़िंग दे दिमाग च हौ मैं ते फोकी शान दा जहर किन्ना कूड़ा उतरिया है ऐ इस ऑडियो दे राही समझा जा सकदा है। सुनिया होना तुसी कि राजा वड़िंग तां कहंदा है कि कोठी आके हाजरी लवा के माफी मंगे सवाल पुछन वाला नहीं तां उसकी शामत आई समझो। पीड़ित ने दस्या कि पूरा ठाणा जद उसनू चुकन करे आया तां उसके बच्चे बिलखदे रहे परिवार तरले मिन्नतां करदा रहा पर राजा वड़िंग दे पाले SHO दे साथी मुलाजम खाकी वालिया ने उसकी किथे सुननी सी चुक के सीधा थाने लिया सुटिया 307 का परचा पाउण दियां धमकियां उसके कन्ना च गूंजन लगियां। गली का एक टेंडर होया सी पास ते गली का बारे ये मतलब गली पोस्टमार्न हो गई साड़ी जिहड़ी मीटिंग सीगी उत्थे मतलब कि सारे प्रोग्राम कैंसल हो गए ते मैं उन्हूं इस गल कहा सी वी ये गली प्रो जिहड़े गली का हैगा मामला ये पोस्टमार्न हो गया जी ये गली नहीं बनती। कहिंदा तूं कौन हुंदा कहणी आ मैं कहा जी मैं तो इंसान है मैं साढ़े मतलब आँदी हैगी मतलब करे अपने की ना है सॉरी यदि बत्ता वह आँदे ला अपने कागज़ पत्र आँदे गए तो कागज़ पत्र करके सानू पता लगता भी गली बननी है नहीं बननी तो ये गली बारे कहा कहिंदा SHO कोले सी कहिंदा भी 307 का परचा दे इसने तो इन्हू चक के लिया करो जे जद नहीं चक के लिया ज्यादा तू नहीं जा रही। उस तो बाद की होया उदू बाद मैं घर आया अपने बाल्मीक की जयंती वगैरह कढ़ के तो मैं आपदा रोटी खाण लग्या तो रोटी खाँदे खाँदे मैं फोर्स आ गई नहीं करे बच्चे घबरा गए बच्चे रोन लगे बच्चे रोन लाए बाद तो मुड़ के बच्चे ने मैं कहते भी चल थाने मैं भी मेरा कसूर की है
ਉਹ ਕਹਿੰਦਾ ਵੀ ਤੇਰਾ ਕਸੂਰ, ਤੂੰ ਥਾਣੇ ਚੱਲ। ਚੱਲਦਾ ਕਿ ਨਹੀਂ? ਮੈਂ ਲੱਗੀ ਨਹੀਂ ਚੱਲਦਾ, ਮੈਂ ਲੁੰਗੀ ਬੰਦੀ। ਕਹਿੰਦਾ ਤੂੰ ਐਂ ਚੱਲ। ਮੈਂ ਲੈ, ਮੈਂ ਲੁੰਗੀ ਤਾਂ ਨਹੀਂ ਜਾਂਦਾ, ਮੈਂ ਕੁੜਤਾ ਪਜਾਮਾ ਪਾ ਕੇ ਚੱਲੂੰਗਾ। ਅਤੇ ਮੈਂ ਕੁੜਤਾ ਪਜਾਮਾ ਪਾਉਣ ਲੱਗੇ, ਮੈਨੂੰ ਥਾਣੇ ਲੈ ਗਏ। ਮੈਨੂੰ ਕਹਿੰਦੇ ਬਹਿ ਜਾ ਇੱਥੇ, ਕਹਿੰਦਾ ਜਦੋਂ ਤੱਕ ਰਾਜਾ ਬਿਲਡਿੰਗ ਦਾ ਫੋਨ ਨਹੀਂ ਆਉਂਦਾ ਜਦੋਂ ਤੱਕ ਨਹੀਂ ਛੱਡਦੇ। ਤਾਂ ਸਵਾਲ ਪੁੱਛਣਾ, ਐਸਾ ਕਾਂਗਰਸੀ ਵਿਧਾਇਕ ਨੂੰ ਆਪਣੀ ਸ਼ਾਨ ਦੇ ਵਿੱਚ ਗੁਸਤਾਖੀ ਲੱਗਦੀ ਹੈ ਤੇ ਉਸ ਦਾ ਅੰਜਾਮ ਇੱਕ ਸ਼ਖਸ ਨੂੰ ਕਿੰਜ ਭੁਗਤਣਾ ਪੈਂਦਾ ਹੈ, ਇਹ ਤੁਸੀਂ ਸੁਣ ਲਿਆ। ਇੱਥੇ ਕਈ ਸਵਾਲ ਖੜੇ ਹੁੰਦੇ ਨੇ। ਸਵਾਲ ਹੈ ਕਿ ਕੀ ਵਿਧਾਇਕ ਦੇ ਇਸ਼ਾਰੇ ਤੇ ਚੱਲਦਾ ਹੈ ਕਾਨੂੰਨ? ਸਵਾਲ ਹੈ ਕਿ ਦਲਿਤ ਭਾਈਚਾਰੇ ਦੇ ਨਾਲ ਇੰਨੀ ਨਫ਼ਰਤ ਕਿਉਂ? ਕੀ ਵਿਧਾਇਕ ਦੇ ਕੋਲੋਂ ਸਵਾਲ ਪੁੱਛਣਾ ਕੋਈ ਗੁਨਾਹ ਹੋ ਗਿਆ? ਕੀ ਬਿਨਾਂ ਕਿਸੇ ਗੁਨਾਹ 307 ਦੇ ਪਰਚੇ ਦੀ ਧਮਕੀ ਦੇਣ ਤੇ ਰਾਜਾ ਵੜਿੰਗ ਦੇ ਖਿਲਾਫ ਕੋਈ ਕਾਰਵਾਈ ਹੋਵੇਗੀ? ਰਾਜਾ ਵੜਿੰਗ ਦੀ ਕਠਪੁਤਲੀ ਬਣੇ SHO ਤੇ ਕਾਰਵਾਈ ਕਦੋਂ ਹੋਵੇਗੀ? ਇਹ ਤਮਾਮ ਉਹ ਸਵਾਲ ਨੇ ਜੋ ਜਵਾਬ ਤਲਾਸ਼ ਰਹੇ ਨੇ। ਦਲਿਤ ਵਿਰੋਧੀ ਹੋਣ ਦਾ ਕਾਂਗਰਸ ਦੇ ਮੱਥੇ ਤੇ ਇਲਜ਼ਾਮ ਪਹਿਲਾਂ ਵੀ ਲੱਗਦਾ ਰਿਹਾ ਹੈ, ਪਰ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਦੇ ਵਿਧਾਇਕ ਰਾਜਾ ਵੜਿੰਗ ਦੀ ਕਥਿਤ ਆਡੀਓ ਸੁਣ ਕੇ ਸਾਫ਼ ਹੈ ਕਿ ਜਿੱਤ ਦਾ ਨਸ਼ਾ ਰਾਜਾ ਵੜਿੰਗ ਜਿਹੇ ਆਗੂਆਂ ਦੇ ਸਿਰ ਤੇ ਚੜ ਕੇ ਕਿਵੇਂ ਬੋਲ ਰਿਹਾ। PTC ਨਿਊਜ਼ ਲਈ ਗਿੱਦੜਬਾਹਾ ਤੋਂ ਚੇਤਨ ਪੂਰਾ ਦੀ ਰਿਪੋਰਟ। ਤਾਂ ਸੂਬਾ ਸਰਕਾਰ ਦੇ ਮੱਥੇ ਤੇ ਇਹ ਦਾਗ ਲੱਗਾ ਹੈ, ਇਲਜ਼ਾਮ ਲੱਗਾ ਹੈ ਸੂਬਾ ਸਰਕਾਰ ਦੇ ਉੱਪਰ ਦਲਿਤ ਵਿਰੋਧੀ ਹੋਣ ਦਾ, ਅਤੇ ਇਹ ਗੱਲ ਖੁਦ ਸਰਕਾਰ ਦੇ ਆਪਣੇ ਮੰਤਰੀ ਮੰਨਦੇ ਵੀ ਵਿਖਾਈ ਦੇ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਮਹੇਸ਼ ਇੰਦਰ ਗਰੇਵਾਲ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਨਵੀਨ ਸ਼ਰਮਾ ਨੇ, ਕੀ ਕੁਝ ਉਹ ਕਹਿੰਦੇ ਵਿਖਾਈ ਦਿੱਤੇ, ਆਓ ਸੁਣਦੇ ਹਾਂ। ਗਿੱਦੜਬਾਹਾ ਦੇ ਮੌਜੂਦਾ ਕਾਂਗਰਸੀ MLA ਰਾਜਾ ਵੜਿੰਗ ਦੀ ਇੱਕ ਸੋਸ਼ਲ ਮੀਡੀਆ 'ਤੇ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਦਲਿਤ MC ਨੂੰ ਧਮਕੀਆਂ ਦੇ ਰਹੇ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਮਹੇਸ਼ ਇੰਦਰ ਸਿੰਘ ਗਰੇਵਾਲ ਸਾਡੇ ਨਾਲ ਮੌਜੂਦ ਹੈ, ਕਿਉਂਕਿ ਤਸਵੀਰਾਂ ਇਹੋ ਜਿਹੀਆਂ ਪੰਜਾਬ ਦੇ ਵਿੱਚ ਕਾਂਗਰਸੀ ਲੀਡਰਾਂ ਵੱਲੋਂ ਬਹੁਤ ਜ਼ਿਆਦਾ ਆ ਰਹੀਆਂ ਨੇ, ਕਿਉਂਕਿ ਦਾਖਾ ਦੇ ਵਿੱਚ ਵੀ ਇੱਕ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਕਿਵੇਂ ਦੇਖਦੇ ਆ ਅਕਾਲੀ ਦਲ ਸਾਰੀ ਤਸਵੀਰ? ਦੇਖੋ, ਜਿਹੜੀ ਉਹ ਵੀਡੀਓ ਹੈ ਉਹ ਇਨਸਾਨੀਅਤ ਨੂੰ ਸ਼ਰਮਿੰਦਾ ਕਰਦੀ ਹੈ। ਇੱਕ ਇਨਸਾਨ ਦੀ ਉਹਦੀ ਜਾਤ ਕਰਕੇ ਮਜਬੂਰੀ ਦਾ ਫਾਇਦਾ ਲੈਂਦੇ ਹੋਏ ਉਹ ਕਾਂਗਰਸ ਦਾ MLA ਉਹ ਤੋਂ ਪੈਰੀ ਮੱਥਾ ਵੀ ਟਿਕਾ ਰਿਹਾ, ਉਹਨੂੰ ਥ੍ਰੈਟ ਵੀ ਕਰ ਰਿਹਾ ਕਿ ਜੇ ਤੂੰ ਮੇਰੇ ਸ਼ਰਨ ਨਹੀਂ ਆਏਗਾ ਤਾਂ ਤੇਰੇ 'ਤੇ 307 ਦਾ ਝੂਠਾ ਮੁਕੱਦਮਾ ਕਰੂੰਗਾ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਸਰਕਾਰ ਸੁੱਤੀ ਕਿਉਂ ਪਈ ਹੈ। SC ST ਕਮਿਸ਼ਨ ਬਣਿਆ ਹੋਇਆ, ਰਾਜਕੁਮਾਰ ਵੇਰਕਾ ਇਹਨਾਂ ਦੇ MLA ਨੇ ਜਿਹੜੇ, ਉਹ ਸੈਂਟਰ ਦੇ SC ST ਕਮਿਸ਼ਨ ਦੇ ਚੇਅਰਮੈਨ ਰਹੇ ਹੋਏ ਨੇ। ਮੈਂ ਇੱਕ ਗੱਲ ਪੁੱਛਦਾ ਕਿ ਪੰਜਾਬ ਦਾ SC ST ਐਕਟ ਦੇ ਤਹਿਤ ਕਮਿਸ਼ਨ ਇਹਨਾਂ ਦੇ ਅਗੇਂਸਟ ਰਾਜਾ ਵੜਿੰਗ ਦੇ ਕੇਸ ਕਿਉਂ ਨਹੀਂ ਦਰਜ ਕਰਦਾ? ਲੀਵਿੰਗ ਸਾਈਡ ਕੀ ਇੱਕ ਦਲਤ ਹੈ, ਅਦਰਵਾਈਜ਼ ਵੀ ਇਨਸਾਨੀਅਤ ਨੂੰ ਵੀ ਸ਼ਰਮਿੰਦਾ ਕਰਨ ਵਾਲੀ ਗੱਲ ਹੈ ਕਿ ਕਿਸੇ ਦੀ ਮਜਬੂਰੀ ਦਾ ਕਿਸੇ ਨੂੰ ਡਰਾ ਧਮਕਾ ਕੇ ਤੁਸੀਂ ਪਹਿਲਾਂ ਉਹ ਤੋਂ ਪੈਰੀ ਮੱਥਾ ਟਿਕਾਓ, ਫਿਰ ਉਹਨੂੰ ਜ਼ਲੀਲ ਕਰਨ ਲਈ ਉਹਦੀ ਵੀਡੀਓ ਵਾਇਰਲ ਕਰੋ। ਇਹਦੀ ਜਿੰਨੀ ਵੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਵੇ ਉਹ ਥੋੜ੍ਹੀ ਹੈ। ਪੰਜਾਬ ਦੇ ਅਤੇ ਨੈਸ਼ਨਲ SC ST ਕਮਿਸ਼ਨ ਨੂੰ ਕਹਿੰਦਾ ਕਿ ਉਹਨਾਂ ਨੂੰ ਸੂਓ ਮੋਟੋ ਨੋਟਿਸ ਲੈ ਕੇ SC ST ਐਕਟ ਦੀਆਂ ਪ੍ਰੋਵੀਜ਼ਨ ਤਹਿਤ ਇਹਦੇ ਉਲਟ ਕੇਸ ਰਜਿਸਟਰ ਕਰਕੇ ਤੁਰੰਤ ਗ੍ਰਿਫਤਾਰ ਕਰ ਲਿਆ। ਥੋੜ੍ਹੇ ਸ਼ਬਦਾਂ 'ਚ ਧਰਮਸੋਧ, ਜਿਹੜੇ ਕਾਂਗਰਸੀ ਲੀਡਰ ਬੜੇ ਸੀਨੀਅਰ ਨੇ ਔਰ ਮੇਰੇ ਖਿਆਲ ਨਾਲ ਸਰਕਾਰ ਦੇ ਵਿੱਚ ਉਹ ਮੰਤਰੀ ਵੀ ਨੇ, ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਿ ਜਿਹੜੀ ਇਹ ਇਹੋ ਜਿਹੀ ਆਡੀਓ ਵੀ ਵਾਇਰਲ ਹੋ ਰਹੀ ਹੈ, ਜੇ ਇਹੋ ਜਿਹੀਆਂ ਹਰਕਤਾਂ ਹੋ ਰਹੀਆਂ ਸਾਡੇ ਸਰਕਾਰ ਦਾ ਹੀ ਕਸੂਰ? ਦੇਖੋ, ਧਰਮਸੋਤ ਨੇ, ਮੈਂ ਇਸ ਗੱਲ ਦੀ ਹੈਰਾਨੀ ਪ੍ਰਗਟ ਕੀਤੀ ਕਿ ਸੱਚ ਕਿਵੇਂ ਬੋਲਦਾ। ਧਰਮਸੋਤ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਇਹ ਸਾਰਾ ਕੁਛ ਕਰਾਉਣ ਲਈ ਸਾਡੇ ਕੁਛ ਮੰਤਰੀ ਜ਼ਲੀਲ ਕਰ ਰਹੇ ਨੇ, ਅਤੇ ਉਹ ਮੰਤਰੀਆਂ ਨੂੰ ਉਹਨਾਂ ਨੂੰ ਨਾਮ ਲੈਣੇ ਚਾਹੀਦੇ ਆ ਕਿ ਕਿਹੜੇ ਮੰਤਰੀ ਆ ਜਿਹੜੇ ਦਲਿਤਾਂ ਨੂੰ ਜ਼ਲੀਲ ਕਰਾਉਣ ਲਈ ਉਹ ਆਪਣੇ ਅਸਰ ਰਸੂਖ ਦੀ ਵਰਤੋਂ ਕਰਦੇ ਨੇ। ਅਤੇ ਧਰਮਸੋਤ ਨੂੰ ਵੀ ਇੱਕ ਗੱਲ ਚਾਹੀਦੀ ਹੈ, ਉਹ ਆਪਣੇ ਮੰਤਰੀ ਪਦ ਦਾ ਅਹੁਦੇ ਨੂੰ ਵਰਤਦਿਆਂ ਹੋਇਆ ਘੱਟੋ ਘੱਟ ਰਾਜੇ ਵੜਿੰਗ ਦੇ ਉਲਟ ਤਾਂ ਕੇਸ ਰਜਿਸਟਰ ਕਰਾਵੇ, ਇੰਨੇ ਯੋਗਾ ਤਾਂ ਹੈ ਨਾ ਉਹ। ਅਤੇ ਇੱਕ DO ਲੈਟਰ ਲਿਖੇ ਪੰਜਾਬ ਦੇ ਚੀਫ ਮਿਨਿਸਟਰ ਨੂੰ, ਅਤੇ ਇੱਕ ਨੈਸ਼ਨਲ ਪ੍ਰੈਜੀਡੈਂਟ ਆਪਣੀ ਸੋਨੀਆ ਗਾਂਧੀ ਨੂੰ ਚਿੱਠੀ ਲਿਖੇ ਕਿ ਐ ਮਨੁੱਖਤਾ ਨੂੰ ਇਹ ਸ਼ਰਮਸਾਰ ਕਰ ਰਹੇ ਨੇ, ਇਹਨਾਂ ਨੂੰ ਕਾਂਗਰਸ ਰੱਖਣ ਦਾ ਹੱਕ ਨਹੀਂ, ਇਹਨੂੰ ਕੱਢਿਆ ਜਾਵੇ। ਸੋ ਅਕਾਲੀ ਦਲ ਇਸ ਦੀ ਨਿੰਦਾ ਕਰਦਾ ਔਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਪੂਰੇ ਪੰਜਾਬ ਦੇ ਵਿੱਚ ਆ ਰਹੀਆਂ ਨੇ, ਚਾਹੇ ਉਹ ਦਲਿਤਾਂ ਦੇ ਨਾਲ ਜਿਹੜੀ ਧਮਕੀ ਭਰੀਆਂ ਆਡੀਓ ਵਾਇਰਲ ਹੋ ਰਹੀਆਂ ਨੇ ਕਾਂਗਰਸੀ MLA ਦੀਆਂ, ਚਾਹੇ ਉਹ ਦਾਖਾ ਦੇ ਵਿੱਚ ਕੇਸਾਂ ਦੀ ਜਿਹੜੀ ਬੇਅਦਬੀ ਕੀਤੀ ਗਈ ਹੈ, ਕਾਂਗਰਸੀ ਵਰਕਰ ਸੀ ਔਰ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ 'ਤੇ ਇਲਜ਼ਾਮ ਲੱਗੇ ਸੀ। ਸੋ ਇਹਨਾਂ ਤਸਵੀਰਾਂ ਨੂੰ ਲੈ ਕੇ ਸਰਕਾਰਾਂ ਦੇ ਉੱਤੇ, ਸਰਕਾਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜ੍ਹੇ ਹੋ ਰਹੇ ਨੇ। ਕੈਮਰਾਮੈਨ ਬਲਵਿੰਦਰ ਗੋਲਡੀ ਦੇ ਨਾਲ ਨਵੀਨ ਸ਼ਰਮਾ, PTC ਨਿਊਜ਼, ਲੁਧਿਆਣਾ। ਇਸ ਦੇ ਨਾਲ ਹੀ ਅੱਜ ਦੀ ਇਸ ਖਾਸ ਪੇਸ਼ਕਸ਼ 'ਚ ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।